अस्सलाम वालेकुम, नमस्ते, गुड मॉर्निंग एवरीवन, वेलकम बैक टू माय यूट्यूब चैनल। आई होप कि भाई साहब सब अच्छे होंगे। तो भाई साहब अभी शाम के बज रहे हैं 6। तो आज भाई साहब नानी के आए थे, तो नानी के आए हैं और आप लोग को 2018 में गए थे दिल्ली, तो दिल्ली का ही भाई साहब ब्लॉग बनाए हैं और फ़ोटो भी वहाँ का है। तो आप लोग को फ़ोटो और वीडियो दोनों देख लीजिए आगे ब्लॉग में। तो भाई साहब अभी नानी के आए हैं, तो मेरे मामा का बेटा है, तो आपको मामा का बेटा से मिलाते हैं भाई। तो देखिए भाई साहब, ये हमारा मामा का बेटा है, ये कुछ कहना चाहता है भाई साहब आप लोग से, तो बोलो भाई। हाय, हमारे वीडियो को लाइक कीजिए, सब्सक्राइब कीजिए एंड शेयर कीजिए। जी भाई, ये बच्चे बोल रहे हैं लाइक कमेंट सब्सक्राइब करने के लिए, तो भाई साहब इन लोग का बात तो मानना होगा। ये हमारे बड़े मामा का बेटा है। got your number, won't you pick up? ਗਿਆ ਕਾਰ ਦਿਲ ਤੂੰ ਮੈਂ ਐਸਕੋਬਾਰ ਚੱਕਿਆ, ਦੱਸੋ ਕਿਨੇ ਪਿੰਜਰੇ 'ਚ ਸ਼ੇਰ ਡੱਕਿਆ। ਬਿਗ ਸਟੈਪਰਾਂ ਨੇ ਚੱਕਣੇ ਸਟੈਪ ਨਹੀਂ, ਤੇਰੇ ਸ਼ਹਿਰ ਵਿੱਚ ਖਾਲੀ ਕਰਨੀ ਕਲੈਪ ਨਹੀਂ। ਇੱਕ ਜੀਪ ਖੜੀ ਮੇਰੀ ਥਾਣੇ ਦੇ ਵਿੱਚ, ਬਦਲੇ ਦੇ ਮੈਂ ਦੋ ਲੈਣਾ ਨਹੀਂ। ਮੈਂ ਡਾਕੂ
ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ ਯਾਰ ਮੇਰੇ ਨਿਕਲੇ ਟਰੈਂਚਾਂ ਚੋਂ ਗੇਮ ਨਾ ਤੂੰ ਦੇਖੀ ਬਹਿ ਕੇ ਬੈਂਚਾਂ ਤੋਂ ਤੈਨੂੰ ਫਿਕਰ ਆ ਸੋਲਡ ਆਊਟ ਸ਼ੋ ਦੇ ਨੀ ਮੈਨੂੰ ਜੇਲ੍ਹ 'ਚ ਬੈਠੇ ਬਰੋ ਦੇ ਨੀ ਹੁੱਡ ਤੇਰੀ ਹੀਰੋ ਮੰਨਦੀ ਐ ਨੀ ਕਾ ਤੂੰ ਕ੍ਰਿਮੀਨਲ ਕਹਿ ਕੇ ਭੰਡਦੀਆਂ ਨੀ ਹੁੱਡ ਤੇਰੀ ਮੈਨੂੰ ਹੀਰੋ ਮੰਨਦੀ ਐ ਨੀ ਕਾ ਤੂੰ ਕ੍ਰਿਮੀਨਲ ਕਹਿ ਕੇ ਭੰਡਦੀਆਂ ਇੰਪ੍ਰੈਸ਼ਨ ਇੰਨੀ ਤਕੜੀ ਕੇ ਪਹਿਲੀ ਤੱਕਣੀ ਦੇ ਵਿੱਚ ਮੋ ਲੈਣਾ ਨੀ ਮੈਂ ਡਾਕੂ ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ ਮੈਂ ਡਾਕੂ ਇੱਕ ਨੰਬਰ ਦਾ ਪੱਕਾ ਮੈਂ ਸਵੀਕਾਰ ਕੀਤਾ ਮੈਂ ਡਾਕੂ ਹਾਂ ਕੋਰਟ ਮੈਨੂੰ ਕਹਿੰਦੀ ਕਿ ਤੂੰ ਗੈਲਟੀ ਐ ਤੇਰੀ ਸ਼ਕਲ ਕਾਤਲ